स्किन से रिलेटेड कोई भी प्रॉब्लम हो, कोई भी जानकारी आपको हासिल करनी हो, तो आप फोन कर सकते हैं डॉक्टर परमजीत सिंह वालिया को। उनके फोन नंबर टीवी स्क्रीन पर है। सत श्री अकाल जी। साडा ये अज दा जिहड़ा प्रोग्राम है, ये असी खास तौर पर दर्शकों नूं जानू कराने लई कीता है। उन्ना टैक्नीक्स बारे, उन्ना ट्रीटमेंट्स बारे जिहड़े अज दे दौर दे विच एक डरमेटोलॉजिस्ट, एक स्किन स्पैशलिस्ट अपने क्लीनिक ते देंदा है। अगर आपां लैके चलीए रूटीन चमड़ी दे रोगों तो इलावा, अजकल स्किन दे डॉक्टर हर तरीके दे कॉस्मेटिक प्रोसीजर्स करते हैं। अगर आपां सिर तो शुरू हो जाइए तो सब तो ज़्यादा कॉमन ट्रीटमेंट अजकल जिहड़ा आम मरीज मंगता है वह है हेयर ट्रांसप्लांट या वालां नूं झड़न तो रोकण दा। वालां नूं झड़न तो रोकण दे विच जिहड़ी मैं सब तो पहला चीज़ कहनी चाहवांगा वो ये है भी अगर सानूं लग रहा है कि साडे वाल बहुत ज़्यादा झड़ रहे ने, सानूं अगर तुरंत उहदा किसी चमड़ी दे डॉक्टर तों स्किन स्पैशलिस्ट तों इलाज करवा लिया जाता है तो असी कल नूं होण वाले हेयर ट्रांसप्लांट नूं रोक सकते हैं। अजकल हेयर फॉल का बहुत अच्छा अच्छा ट्रीटमेंट अवेलेबल है। रूटीन दवाइयां जिहड़ियां अज तो 2-3 साल पहलां तक अवेलेबल हुंदियां सन, उन्हां तो इलावा स्टेम सेल थेरेपी ते PRP बहुत ही दो इफेक्टिव ट्रीटमेंट्स ने जिन्हां नूं असी वालां नूं झड़न तो रोकण लई वरतदे हां। यह ट्रीटमेंट्स दोवें सैक्सिस मेल्स भी ते फीमेल्स भी वरते जा सकते हैं। इन्हां विच की करते हैं, इन्हां विच असी दवाइयां तो इलावा पेशेंट नूं सिर दे विच बहुत ही नामात्र या बगैर दर्द तो डर्मा रोलर राही चमड़ी दे विच पा देने हैं। उहदे नाल वालां दी ग्रोथ, वालां दे थिकनेस बैटर हो जाती है, हेयर फॉल एकदम ही रिस्पोंड करता है ते घट जाता है। ये तो उन्हां लई हो गया जिहड़े मरीज समा रहिंदिआं अपना इलाज शुरू कर लैंदे आ। इस तों इलावा वह लोग जिहड़े ऑलरेडी अपना सिर तो वाल गवा चुके हैं, जिन्हां नूं गंजापन हो चुक्या है, उन्हां लई सानूं करना पैंदा है हेयर ट्रांसप्लांट। हेयर ट्रांसप्लांट एक विधि है जिदे विच मरीज दे ही सिर दे पिछले हिस्से तो वाल लैके असी सिर दे अगले हिस्से ते लगा दिंदे हां। वाल जिहड़े हन ओह लेडीज़ दे विच वी ते जेंट्स दे विच वी दोवां विच लवाए जा सकदे हन। इहदे विच एज कोई क्राइटेरिया नहीं है, 15-16 साल दे मुंडे तो लैके 70 साल दे बजुर्ग नूं वी लगाए जा सकदे हन। जेंट्स दे विच जदों इह हेयर ट्रांसप्लांट कीता जांदा है तो उहदे विच सब तों ज़्यादा कॉमन कारण पंजाब दे विच हैगा है ट्रैक्शन एलोपेशिया। सरदार मुंडे बचपन जिहड़ा घुटके जोड़ा करते सी जां घुटके पग्गां बंदे हन, उन्हां दे खिच नाल सिर दे इस हिस्से तो ते साइडां तो वाल झड़ जांदे हन। ओह वाल किसी दवाई नाल भी वापस लैके आने बहुत मुश्किल होंदे हन, उत्थे हेयर ट्रांसप्लांट कीता जांदा है। वह जिहड़े वाल असी लगा दिंदे हाँ वह वाल बाकी जिंदगी चलते हैं। वाल हेयर ट्रांसप्लांट करन तो बाद 2 महीनों बाद उगने शुरू होंदे हन, अच्छी ग्रोथ आंदियां आंदियां 6 महीने तो 1 साल लग जाता है। दूसरा कॉमन कारण है खानदानी गंजापन, जिन्हों असी एंड्रोजेनिक एलोपेशिया भी कहने हाँ। यह पग बनने वाले लड़के ते ना पग बनने वाले लड़के किसी विच भी हो सकता है। एदे विच सिर दे वाल साइडां तो या पिछों इस जगह तो टिंड जिन्हों आपां कहने पंजाबी चों निकलनी शुरू हो जाती है, उत्थों वाल पहला पतले हुंदे हन ते हौली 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 करके झड़ जाते हैं। इन्हों वालों नूं अगर टाइम ते ट्रीटमेंट शुरू किया जाए तो बचाया जा सकता है, हेयर ट्रांसप्लांट की लोड़ नहीं रहिंदी। पर इहदा जिहड़ा ट्रीटमेंट है वह लंबा चलता है, जिन्ने साल तुसीं ट्रीटमेंट करते हो उन्ने साल ही तुहानूं इहदा बेनीफिट हुंदा है। दूसरा हेयर ट्रांसप्लांट जिहड़ा है सिर नूं ट्रिम करके किया जाता है। सिर दे वालों नूं असीं बहुत छोटे छोटे छड के वालों नूं ट्रिम कर लैंदे हाँ ते सिर दे पिछले हिस्से चों वाल लैके सिर दे अगले हिस्से दे विच लगाउंदे हाँ।
ਲੇਡੀਜ਼ ਦੇ ਵਿੱਚ ਹੇਅਰ ਟਰਾਂਸਪਲਾਂਟ ਕਰਨ ਲੱਗੇ ਵਾਲਾਂ ਨੂੰ ਟ੍ਰਿਮ ਨਹੀਂ ਕੀਤਾ ਜਾਂਦਾ ਅਤੇ ਬਗੈਰ ਟ੍ਰਿਮਿੰਗ ਤੋਂ ਵਾਲਾਂ ਨੂੰ ਹੇਅਰ ਟਰਾਂਸਪਲਾਂਟ ਕਰਦੇ ਹਾਂ। ਹਾਂ, ਜਿਸ ਜਗ੍ਹਾ ਤੋਂ ਵਾਲ ਲੈਣੇ ਹੁੰਦੇ ਹਨ ਉਹਨੂੰ ਅਸੀਂ ਪਿੱਛੋਂ ਥੋੜ੍ਹੇ ਜਿਹੇ ਹਿੱਸੇ ਨੂੰ ਟ੍ਰਿਮ ਕਰਕੇ ਲਈਦੇ ਹਾਂ, ਪਰ ਉਹ ਹਿੱਸਾ ਯੂਜਲੀ ਲੇਡੀ ਜਦੋਂ ਗੁੱਤ ਕਰਦੀ ਹੈ ਜਾਂ ਵਾਲ ਛੁੱਟਦੀ ਹੈ ਉਹਦੇ ਵਿੱਚ ਲੁਕ ਜਾਂਦਾ ਹੈ, ਉਹਦਾ ਪਤਾ ਨਹੀਂ ਲੱਗਦਾ। ਹੇਅਰ ਟਰਾਂਸਪਲਾਂਟ ਜਿਹੜੀ ਵਿਧੀ ਹੈ ਇਹ ਬਹੁਤ ਹੀ ਕਾਮਯਾਬ ਅਤੇ ਬਹੁਤ ਹੀ ਡਿਵੈਲਪ ਹੋ ਚੁੱਕੀ ਹੈ। ਇਸ ਦੇ ਰਿਜ਼ਲਟ ਬਹੁਤ ਹੀ ਸ਼ਾਨਦਾਰ ਅਤੇ ਜੀਵਨ ਭਰ ਚੱਲਣ ਵਾਲੇ ਹਨ। ਹੇਅਰ ਟਰਾਂਸਪਲਾਂਟ ਜਿਹੜਾ ਹੈ ਇਹ ਇੱਕ ਬਹੁਤ ਲੰਬੀ ਮਾਈਨਰ ਸਰਜਰੀ ਹੈ ਜਿਹਦੇ ਵਿੱਚ ਯੂਜਲੀ ਕਿਸੇ ਕਿਸਮ ਦੇ ਕੋਈ ਸਾਈਡ ਇਫੈਕਟਸ ਨਹੀਂ ਰਹਿੰਦੇ, ਕੋਈ ਵੀ ਇਸ ਤਰ੍ਹਾਂ ਦੇ ਜਿਸ ਤੋਂ ਸਾਨੂੰ ਡਰ ਲੱਗੇ। ਹੇਅਰ ਟਰਾਂਸਪਲਾਂਟ ਥੋੜ੍ਹੇ ਏਰੀਆ ਦੇ ਵਿੱਚ ਇੱਕੋ ਦਿਨ ਦੇ ਵਿੱਚ ਹੋ ਜਾਂਦਾ ਹੈ, ਜ਼ਿਆਦਾ ਏਰੀਆ ਹੋਵੇ ਤਾਂ ਦੋ ਦਿਨ ਦਾ ਸਮਾਂ ਵੀ ਲੱਗ ਸਕਦਾ ਹੈ। ਸਵੇਰੇ ਪੇਸ਼ੈਂਟ ਨੂੰ ਦਾਖਲ ਕੀਤਾ ਜਾਂਦਾ ਹੈ, ਸ਼ਾਮ ਨੂੰ ਉਸਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ। ਪੇਸ਼ੈਂਟ ਨੂੰ ਬੇਹੋਸ਼ ਨਹੀਂ ਕੀਤਾ ਜਾਂਦਾ, ਲੋਕਲ ਅਨੈਸਥੀਸੀਆ ਦੇ ਰਾਹੀਂ ਹੀ ਏਰੀਆ ਨੂੰ ਸੁੰਨ ਕੀਤਾ ਜਾਂਦਾ ਹੈ। ਹੇਅਰ ਟਰਾਂਸਪਲਾਂਟ ਕਰਨ ਤੋਂ ਬਾਅਦ ਪੇਸ਼ੈਂਟ ਦੇ ਦੋ ਦਿਨ ਪੱਟੀ ਰਹਿੰਦੀ ਹੈ, ਦੋ ਦਿਨਾਂ ਬਾਅਦ ਪੱਟੀ ਖੋਲ੍ਹ ਦਿੱਤੀ ਜਾਂਦੀ ਹੈ। ਸਿਰ ਨੂੰ ਡੇਲੀ ਸ਼ੈਂਪੂ ਕਰਨਾ ਹੁੰਦਾ ਹੈ ਤੀਸਰੇ ਦਿਨ ਤੋਂ ਲੈ ਕੇ 10-12 ਦਿਨ ਤੱਕ, ਅਤੇ ਉਸ ਤੋਂ ਬਾਅਦ ਤੁਸੀਂ ਆਪਣੀ ਨੋਰਮਲ ਰੂਟੀਨ ਦੇ ਵਿੱਚ ਰਹਿੰਦੇ ਹੋ। ਪੇਸ਼ੈਂਟ ਹੇਅਰ ਟਰਾਂਸਪਲਾਂਟ ਕਰਾ ਕੇ ਅਗਲੇ ਦਿਨ ਵੀ ਆਪਣੇ ਕੰਮ 'ਤੇ ਜਾ ਸਕਦਾ ਹੈ ਅਗਰ ਉਹਨੂੰ ਆਪਣੇ ਸਿਰ ਦੀ ਪੱਟੀ ਦੀ ਕੋਈ ਪ੍ਰੋਬਲਮ ਨਹੀਂ ਹੈ। ਦੂਸਰਾ, ਇਸ ਦੇ ਵਿੱਚ ਜੋ ਸਾਈਡ ਇਫੈਕਟ ਆਪਾਂ ਸੋਚ ਸਕਦੇ ਹਾਂ ਉਹ 'ਚ ਸਭ ਤੋਂ ਜ਼ਿਆਦਾ ਕੋਮਨ ਹੈ ਹਲਕੀ ਜਿਹੀ ਸਵੈਲਿੰਗ, ਜਿਹੜੀ 3 ਦਿਨ ਤੋਂ ਲੈ ਕੇ 5 ਦਿਨ ਤੱਕ ਰਹਿ ਸਕਦੀ ਹੈ ਮੱਥੇ ਦੇ ਉੱਤੇ, ਇਹਨਾਂ ਥਾਵਾਂ 'ਤੇ, ਸਮਟਾਈਮਸ ਇੱਥੇ। ਜੇ ਪੇਸ਼ੈਂਟ ਗਲਤੀ ਨਾਲ ਪੱਟੀ ਘਰ ਪਹਿਲਾਂ ਖੋਲ੍ਹ ਲੈਂਦਾ ਹੈ 2 ਦਿਨ ਤੋਂ, ਫਿਰ ਥੋੜ੍ਹੀਆਂ ਅੱਖਾਂ 'ਤੇ ਵੀ ਸੋਜਿਸ਼ ਆ ਸਕਦੀ ਹੈ, ਪਰ ਇਹਦਾ ਕੋਈ ਲੌਂਗ ਲਾਸਟਿੰਗ ਇਫੈਕਟ ਨਹੀਂ ਹੈ, ਇਹ ਚਲੀ ਜਾਂਦੀ ਹੈ। ਦੂਸਰਾ, ਇਹਦੇ ਵਿੱਚ ਪੇਸ਼ੈਂਟ ਹਲਕਾ ਜਿਹਾ ਡਿਸਕੰਫਰਟ ਫੀਲ ਕਰਦਾ ਹੈ ਪਹਿਲੇ 2-3 ਦਿਨ, ਥੋੜ੍ਹੀ ਜਿਹੀ ਦਰਦ ਸਿਰ ਦੇ ਵਿੱਚ, ਜਿਹੜੀ ਕਿ ਬੜੇ ਆਰਾਮ ਨਾਲ ਪੇਨ ਕਿਲਰ ਨਾਲ ਠੀਕ ਹੋ ਜਾਂਦੀ ਹੈ, ਅਤੇ ਉਹ ਵੀ ਸਿਰਫ 3 ਦਿਨਾਂ ਬਾਅਦ ਹੀ ਬੰਦ ਕਰ ਦਿੱਤੇ ਜਾਂਦੇ ਹਨ। ਹਲਕਾ ਹਲਕਾ ਡਿਫਰੈਂਟ ਫੀਲਿੰਗ ਜਿਹਨੂੰ ਕਹਿੰਦੇ ਆ ਵੀ ਕਿੱਥੇ ਸਰ ਮੈਨੂੰ ਥੋੜ੍ਹਾ ਜਿਹਾ ਸੁੰਨ ਲੱਗਦਾ ਹੈ, ਉਹ ਫੀਲਿੰਗ 2-3 ਮਹੀਨੇ ਤੱਕ ਰਹਿ ਸਕਦੀ ਹੈ, ਪਰ ਉਹਦਾ ਆਮ ਜ਼ਿੰਦਗੀ 'ਤੇ ਕੋਈ ਅਸਰ ਨਹੀਂ ਪੈਂਦਾ। ਸਮਟਾਈਮਸ ਅਗਰ ਪੇਸ਼ੈਂਟ ਉਹਦੀ ਕੇਅਰ ਚੰਗੀ ਤਰ੍ਹਾਂ ਨਾ ਕਰੇ ਤਾਂ ਹੇਅਰ ਟਰਾਂਸਪਲਾਂਟ ਦੇ ਮਰੀਜ਼ਾਂ ਦੇ ਕਿਤੇ ਕਿਤੇ 1-2 ਲਾਲ ਦਾਣੇ ਨਿਕਲ ਆਉਂਦੇ ਹਨ ਜਿਨ੍ਹਾਂ ਲਈ ਐਂਟੀਬਾਇਟਿਕ ਕਰੀਮ ਲਾਉਣੀ ਪੈਂਦੀ ਹੈ ਅਤੇ ਉਹ ਸੈਟਲ ਕਰ ਜਾਂਦੇ ਹਨ। ਹੇਅਰ ਟਰਾਂਸਪਲਾਂਟ ਤੋਂ ਇਲਾਵਾ ਜਿਹੜੀ ਚੀਜ਼ ਵਾਲਾਂ ਦੇ ਵਿੱਚ ਹੋਰ ਕੋਮਨਲੀ ਦੇਖੀ ਜਾਂਦੀ ਹੈ ਝੜਨ ਦੀ, ਉਹ ਹੈਗਾ ਐਲੋਪੇਸ਼ੀਆ ਰੈਟਾ। ਇਹ ਇੱਕ ਗੱਲ ਹੈ, ਬਿਮਾਰੀ ਹੈ ਜਿਹਦੇ ਵਿੱਚ ਛੋਟੇ ਛੋਟੇ ਹਿੱਸਿਆਂ 'ਚੋਂ ਵਾਲ ਉੱਡ ਜਾਂਦੇ ਹਨ, ਅਤੇ ਉਹਨਾਂ ਹਿੱਸਿਆਂ ਦੇ ਜਿਹੜੇ ਵਾਲ ਉੱਡੇ ਹੁੰਦੇ ਹਨ ਉਹਨਾਂ ਨੂੰ ਅਸੀਂ ਦਵਾਈ ਰਾਹੀਂ ਜਾਂ ਛੋਟੇ ਛੋਟੇ ਇੰਜੈਕਸ਼ਨਸ ਰਾਹੀਂ ਵਾਪਸ ਲਿਆਉਂਦੇ ਹਾਂ, ਅਤੇ ਉਹਨਾਂ ਦੇ ਵਿੱਚ ਪ੍ਰੋਗਨੋਸਿਸ ਰਿਜ਼ਲਟਸ ਬਹੁਤ ਹੀ ਅੱਛੇ ਹਨ। ਹਾਂ, ਛੋਟੇ ਬੱਚਿਆਂ ਦੇ ਵਿੱਚ ਅਗਰ ਇਹ ਸਿਰ ਦੇ ਪਿਛਲੇ ਹਿੱਸੇ ਤੋਂ ਸ਼ੁਰੂ ਹੋਣ ਫਿਰ ਇਸਦਾ ਇਲਾਜ ਕਰਨਾ ਥੋੜ੍ਹਾ ਜਿਹਾ ਆਮ ਦੂਸਰੇ ਮਰੀਜ਼ਾਂ ਨਾਲੋਂ ਔਖਾ ਰਹਿੰਦਾ ਹੈ। ਤੀਸਰਾ ਹੈਗਾ ਸਕੈਟਰੇਸ਼ਲ ਐਲੋਪੇਸ਼ੀਆ, ਸਿਰ ਦੇ ਵਾਲ ਝੜ ਜਾਂਦੇ ਹਨ ਡਿਊ ਟੂ ਸਮ ਡਿਜ਼ੀਜ਼, ਕਿਸੇ ਬਿਮਾਰੀ ਕਰਕੇ ਉਹ ਵਾਪਸ ਨਹੀਂ ਆਉਂਦੇ। ਉਹਨਾਂ ਕੰਡੀਸ਼ਨਾਂ 'ਚ ਵੀ ਅਸੀਂ ਹੇਅਰ ਟਰਾਂਸਪਲਾਂਟ ਕਰਕੇ ਉੱਥੇ ਲੋਕਲ ਕੰਸਨਟ੍ਰੇਸ਼ਨ ਉਹ ਫਿਰ ਵਧਾ ਸਕਦੇ ਹਾਂ। ਉਸ ਤੋਂ ਬਾਅਦ ਅਗਲਾ ਜਿਹੜਾ ਵਾਲਾਂ ਦੇ ਨਾਲ ਰਿਲੇਟਡ ਚੀਜ਼ ਸਾਡੇ ਕੋਲ ਮੋਸਟ ਕੋਮਨ ਆਉਂਦੀ ਹੈ ਉਹ ਹੁੰਦੀ ਹੈ ਲੇਡੀਜ਼ ਦੇ ਵਿੱਚ ਰੂਟੀਨ ਦਾ ਹੇਅਰ ਫਾਲ। ਲੇਡੀਜ਼ ਜਿਹੜਾ ਰੂਟੀਨ ਦਾ ਹੇਅਰ ਫਾਲ ਹੈ ਇਹਦਾ ਸਭ ਤੋਂ ਜ਼ਿਆਦਾ ਕੋਮਨ ਕਾਰਨ ਹੈ ਆਫਟਰ ਡਿਲੀਵਰੀ ਔਰ ਆਫਟਰ ਅਬੋਰਸ਼ਨ ਜਾਂ ਕਿਸੇ ਮੇਜਰ ਸਟ੍ਰੈਸ ਜਾਂ ਸਰਜਰੀ ਤੋਂ ਬਾਅਦ। ਦੇਖੋ, ਇਹ ਜਿਹੜਾ ਟੈਲੋਜਨਾ ਫਲਿਵਮ ਇਹਨੂੰ ਕਹਿੰਦੇ ਹਨ, ਬਹੁਤ ਹੀ ਅੱਛੇ ਢੰਗ ਨਾਲ ਸਿੰਪਲ ਖਾਣ 'ਤੇ ਲਗਾਉਣ ਵਾਲੀਆਂ ਦਵਾਈਆਂ ਨਾਲ ਕੰਟਰੋਲ ਕੀਤਾ ਜਾ ਸਕਦਾ ਹੈ ਅਤੇ ਬਹੁਤ ਹੀ ਸ਼ਾਨਦਾਰ ਵਾਲ ਦੁਆਰਾ ਤੋਂ ਪਾਏ ਜਾ ਸਕਦੇ ਹਨ, ਬਸ਼ਰਤੇ ਪੇਸ਼ੈਂਟ ਇਲਾਜ ਸਮੇਂ ਸਿਰ ਅਤੇ ਪੂਰਾ ਕਰੇ। ਹੁਣ ਆ ਗਏ ਅਸੀਂ ਵਾਲਾਂ ਤੋਂ ਬਾਅਦ ਫੇਸ 'ਤੇ। ਫੇਸ ਦੇ ਉੱਤੇ ਜਿਹੜੀਆਂ ਚੀਜ਼ਾਂ ਸਾਡੇ ਕੋਲ ਮੋਸਟ ਕੋਮਨਲੀ ਆਉਂਦੀਆਂ ਨੇ, ਪਹਿਲਾਂ ਅਗਰ ਵਾਲਾਂ ਨੂੰ ਲਈਏ ਤਾਂ ਲੇਡੀਜ਼ ਅਤੇ ਜੈਂਟਸ ਦੋਨੋਂ ਆਉਂਦੇ ਨੇ ਅਣਚਾਹੇ ਵਾਲਾਂ ਲਈ, ਗਲ 'ਤੇ ਵਾਲ ਨੇ, ਲੇਡੀਜ਼ ਦੇ ਚਿੰਨ 'ਤੇ ਵਾਲ ਨੇ, ਸਾਈਡ ਲੋਕਸ 'ਤੇ ਵਾਲ ਨੇ, ਅੱਪਰ ਲਿਪਸ 'ਤੇ ਵਾਲ ਨੇ, ਮੱਥੇ 'ਤੇ ਵਾਲ ਨੇ, ਆਈਬ੍ਰੋਜ਼ ਬਹੁਤ ਮੋਟੇ ਨੇ, ਜੈਂਟਸ ਦੇ ਵਿੱਚ ਆ ਗਰਦਨ ਦੇ ਇਸ ਤਰ੍ਹਾਂ ਦੇ ਬਹੁਤ ਵਾਲ ਨੇ, ਅਤੇ ਇਨ ਜਨਰਲ ਬੋਡੀ ਦੇ ਹੇਅਰ ਰਿਮੂਵਲ ਲਈ ਵੀ ਪੇਸ਼ੈਂਟਸ ਆਉਂਦੇ ਹਨ। ਇਹਦਾ ਇਲਾਜ ਲੇਜ਼ਰ ਰਾਹੀਂ ਕੀਤਾ ਜਾਂਦਾ ਹੈ, ਮਲਟੀਪਲ ਸਿਟਿੰਗਸ ਹੁੰਦੀਆਂ ਨੇ, ਗਰਦਨ ਤੋਂ ਉੱਪਰ ਸਿਟਿੰਗ ਮਹੀਨੇ ਵਿੱਚ ਇੱਕ ਅਤੇ ਗਰਦਨ ਤੋਂ ਥੱਲੇ ਸਿਟਿੰਗ 2 ਮਹੀਨੇ ਜਾਂ 3 ਮਹੀਨਿਆਂ ਦੇ ਵਿੱਚ ਰਿਪੀਟ ਹੁੰਦੀ ਹੈ। ਇਹਦੇ ਵਿੱਚ ਰਿਜ਼ਲਟ 70% ਤੋਂ ਲੈ ਕੇ 80-85% ਤੱਕ ਆਉਂਦੇ ਹਨ। ਜਿਹੜੇ ਤਾਂ ਹਾਰਮੋਨਲ ਡਿਪੈਂਡੈਂਟ ਏਰੀਆ ਹਨ ਜਿੱਦਾਂ ਚਿੰਨ, ਇੱਥੇ ਬਾਅਦ 'ਚੋਂ ਮੇਨਟੇਨੈਂਸ ਦੀ ਲੋੜ ਪੈ ਸਕਦੀ ਹੈ, ਅੱਪਰ ਲਿਪ 'ਤੇ ਬਾਅਦ 'ਚੋਂ ਮੇਨਟੇਨੈਂਸ ਦੀ ਲੋੜ ਪੈ ਸਕਦੀ ਹੈ, ਪਰ ਜਿਵੇਂ ਕਿ ਅੰਡਰ ਆਰਮਸ ਹੋ ਗਏ ਜਾਂ ਆਈਬ੍ਰੋਜ਼ ਹੋ ਗਏ, ਇੱਥੋਂ ਦੇ ਵਾਲ ਇੱਕ ਵਾਰੀ ਚਲੇ ਜਾਂਦੇ ਹਨ ਅਤੇ ਵਾਪਸ ਨਹੀਂ ਆਉਂਦੇ।
ਵਾਲਾਂ ਤੋਂ ਇਲਾਵਾ ਫੇਸ ਦੇ ਲਈ ਜਿਹੜੀ ਸਾਡੇ ਕੋਲ ਸਭ ਤੋਂ ਜ਼ਿਆਦਾ ਕੋਮਨ ਲੋਕ ਆਉਂਦੇ ਹਨ ਉਹ ਆਉਂਦੇ ਨੇ ਫੇਸ 'ਤੇ ਐਕਨੇ ਸਕਾਰਸ ਦੇ ਲਈ। ਐਕਨੇ ਸਕਾਰਸ ਦੇ ਲਈ ਰੂਟੀਨ ਮੈਡੀਸਨਸ ਦੇ ਕੇ ਅਸੀਂ ਪਹਿਲਾਂ ਐਕਨੇ ਰੋਕ ਦਿੰਦੇ ਹਾਂ। ਸਕਾਰਸ ਦੇ ਲਈ ਅਸੀਂ ਪੀਲਿੰਗਸ ਕਰਦੇ ਹਾਂ ਜਿਹੜੀਆਂ ਕਿ ਅਸੀਂ ਕਈ ਸਾਲਾਂ ਤੋਂ ਕਰ ਰਹੇ ਹਾਂ। ਮਾਈਕਰੋ ਡਰਮੋਬ੍ਰੇਜਨ ਮਾਸਕ ਲਗਾਉਂਦੇ ਹਾਂ ਜਿਹੜਾ ਅਸੀਂ ਕਈ ਸਾਲਾਂ ਤੋਂ ਕਰ ਰਹੇ ਹਾਂ। ਜਿਹੜੀ ਨਵੀਂ ਟੈਕਨੀਕ ਇਸ 'ਚ ਡਿਵੈਲਪ ਹੋਈਆਂ ਹਨ ਉਹਨਾਂ 'ਚ ਇੱਕ ਤਾਂ ਹੈ ਡਰਮਾ ਰੋਲਰ ਜਾਂ ਡਰਮਾ ਪਿਨ, ਇੱਕ ਹੈ ਆਰ ਐਫ ਨਿਡਲਿੰਗ, ਇੱਕ ਹੈ ਫ੍ਰੈਗਜ਼ਲ ਲੇਜ਼ਰ ਰਿਸਟੋਰ। ਇਹਨਾਂ ਵਿੱਚ ਅਸੀਂ ਕੀ ਕਰਦੇ ਹਾਂ, ਪਹਿਲਾਂ ਫੇਸ ਨੂੰ ਨਮ ਕਰ ਲਈਦਾ ਹੈ, ਸੁੰਨ ਕਰ ਲਈਦਾ ਹੈ ਇੱਕ ਕਰੀਮ ਦੇ ਨਾਲ। ਫੇਸ ਦੇ ਸੁੰਨ ਹੋਣ ਤੋਂ ਬਾਅਦ ਅਸੀਂ ਫੇਸ ਦੇ ਉੱਤੇ ਜਿਹੜੀ ਵੀ ਟੈਕਨੀਕ ਪੇਸ਼ੈਂਟ ਜਾਂ ਅਸੀਂ ਬੈਠ ਕੇ ਡਿਸਾਈਡ ਕਰਕੇ ਚੂਜ਼ ਕਰਦੇ ਹਾਂ ਉਹਨੂੰ ਕੀਤੀ ਜਾਂਦੀ ਹੈ, ਜਿਹਦੇ ਕਰਕੇ ਉਹਦੇ 'ਚ ਬਿਲਕੁਲ ਵੀ ਪੇਨ ਨਹੀਂ ਹੁੰਦੀ। ਡਰਮਾ ਰੋਲਰ ਬਹੁਤ ਪਿਆਰ ਨਾਲ ਫੇਸ ਦੇ ਉੱਤੇ ਅਸੀਂ ਇੱਕ ਰੋਲਰ ਹੁੰਦਾ ਜਿਹਨੂੰ ਨੀਡਲਸ ਲੱਗੀਆਂ ਹੁੰਦੀਆਂ ਹਨ, ਫੇਸ 'ਤੇ ਮਾਰਦੇ ਹਾਂ। ਉਹਦੇ ਨਾਲ ਜਿਹੜੇ ਛੋਟੇ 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 ਬਹੁਤ ਮਾਈਨਰ ਹੋਲਸ ਹੁੰਦੇ ਹਨ ਉਹ ਜਦੋਂ ਹੀਲ ਕਰਦੇ ਹਨ ਤਾਂ ਸਕਿਨ ਪਲੇਨ ਹੋ ਜਾਂਦੀ ਹੈ ਅਤੇ ਖੱਡੇ ਥੋੜ੍ਹੇ ਬਾਹਰ ਉੱਭਰ ਜਾਂਦੇ ਹਨ। ਇਸ ਟੈਕਨੀਕ ਨੂੰ ਅਸੀਂ ਨਾਲ ਮਿਲਾਉਂਦੇ ਹਾਂ ਇੱਕ ਸਬਸੀਜਨ ਟੈਕਨੀਕ ਨਾਲ, ਜਿਹਦੇ ਵਿੱਚ ਜਿਹੜੇ ਖੱਡੇ ਜ਼ਿਆਦਾ ਡੂੰਘੇ ਹਨ ਉਹਨਾਂ ਨੂੰ ਇੱਕ ਨੀਡਲ ਦੀ ਮਦਦ ਨਾਲ ਉਹਨਾਂ ਦੀ ਜਿਹੜੀ ਥੱਲੇ ਵਾਲੀ ਅਟੈਚਮੈਂਟ ਉਹਨੂੰ ਤੋੜ ਦਿੱਤਾ ਜਾਂਦਾ ਹੈ ਅਤੇ ਖੱਡਾ ਬਾਹਰ ਨੂੰ ਉਭਰਾਉਂਦਾ ਹੈ। ਡਰਮਾ ਰੋਲਰ ਦੀਆਂ ਤਿੰਨਾਂ ਸੈਟਿੰਗਾਂ ਤੋਂ ਬਾਅਦ ਮਰੀਜ਼ ਯੂਜਲੀ 35-70% ਤੱਕ ਇੰਪਰੂਵਮੈਂਟ ਦੱਸਦੇ ਹਨ। ਆਰ ਐਫ ਨੀਡਲਿੰਗ ਵੀ ਨੀਡਲਸ ਨਾਲ ਹੁੰਦੀ ਹੈ, ਜਿਹਦੇ ਵਿੱਚ ਸੁੰਨ ਕਰਨ ਤੋਂ ਬਾਅਦ ਅਸੀਂ ਨੀਡਲਸ ਫੇਸ 'ਤੇ ਮਾਰਦੇ ਹਾਂ। ਉਹ ਜਿਹੜੀਆਂ ਨੀਡਲਸ ਹੈ ਉਹ ਜਦੋਂ ਫੇਸ ਦੇ ਅੰਦਰ ਜਾਂਦੀਆਂ ਨੇ ਬਿਲਕੁਲ ਨੀਡਲ ਦੇ ਟਿਪ ਤੋਂ ਹਲਕਾ ਹਲਕਾ ਇਲੈਕਟ੍ਰੀਕਲ ਐਨਰਜੀ ਰਿਲੀਜ਼ ਹੁੰਦੀ ਹੈ ਜਿਹੜੀ ਸਕਾਰਸ ਨੂੰ ਘਟਾਉਂਦੀ ਹੈ, ਕੋਲੇਜਨ ਰੀਜਨਰੇਸ਼ਨ ਕਰਾਉਂਦੀ ਹੈ ਅਤੇ ਸਕਿਨ ਨੂੰ ਟਾਈਟ ਕਰਦੀ ਹੈ। ਇਹਨੂੰ ਕਹਿੰਦੇ ਹੈ ਆਰ ਐਫ ਨੀਡਲਿੰਗ। ਇਹ ਬਿਲਕੁਲ ਹੀ ਲੇਟੈਸਟ ਟੈਕਨੋਲੋਜੀ ਹੈ, ਇਹ ਇੰਡੀਆ ਦੇ ਵਿੱਚ ਆ ਪਿਛਲੇ 2-4 ਮਹੀਨਿਆਂ ਤੋਂ ਹੀ ਜ਼ਿਆਦਾ ਆਈ ਹੈ। ਤੀਸਰੀ ਚੀਜ਼ ਹੈ ਫ੍ਰੈਗਜ਼ਲ ਲੇਜ਼ਰ। ਫ੍ਰੈਗਜ਼ਲ ਲੇਜ਼ਰ ਰਿਸਟੋਰ ਵਰਲਡ ਦੀ ਸਭ ਤੋਂ ਜ਼ਿਆਦਾ ਸਕਸੈਸਫੁਲ ਮੰਨਣ ਜਾਣ ਵਾਲੀ ਟੈਕਨੋਲੋਜੀ ਹੈ। ਫ੍ਰੈਗਜ਼ਲ ਲੇਜ਼ਰ ਰਿਸਟੋਰ ਦੇ ਵਿੱਚ ਛੋਟੀ ਛੋਟੀਆਂ ਇੰਜਰੀਜ਼ ਸਕਿਨ ਦੇ ਅੰਦਰ ਹੋਲਸ ਰਾਹੀਂ ਕੀਤੀਆਂ ਜਾਂਦੀਆਂ ਹਨ ਅਤੇ ਉਹਨਾਂ ਹੋਲਸ ਦੇ ਵੇਨੂੰ ਜਦੋਂ ਬੋਡੀ ਹੀਲ ਕਰਦੀ ਹੈ ਤਾਂ ਸਕਿਨ ਪਲੇਨ ਅਤੇ ਜ਼ਿਆਦਾ ਖੂਬਸੂਰਤ ਅਤੇ ਜ਼ਿਆਦਾ ਟਾਈਟ ਹੁੰਦੀ ਹੈ। ਇਹ ਸਾਰੀਆਂ ਚੀਜ਼ਾਂ ਸਿਰਫ ਐਕਨੇ ਸਕਾਰਸ ਲਈ ਨਹੀਂ, ਸਰਜੀਕਲ ਸਕਾਰਸ, ਬਰਨ ਸਕਾਰਸ, ਇੰਜਰੀ ਸਕਾਰਸ ਜਾਂ ਸਿੰਪਲ ਬੁਢਾਪੇ ਨੂੰ ਘਟਾਉਣ ਲਈ ਵੀ ਯੂਜ਼ ਹੁੰਦੀਆਂ ਹਨ। ਫ੍ਰੈਗਜ਼ਲ ਲੇਜ਼ਰ ਰਿਸਟੋਰ ਵਰਲਡ ਦੀ ਸਭ ਤੋਂ ਜ਼ਿਆਦਾ ਮੰਨੀ ਜਾਣ ਵਾਲੀ ਐਂਟੀ ਏਜਿੰਗ ਲੇਜ਼ਰ ਹੈ, ਜਿਹਦੇ ਵਿੱਚ ਅਸੀਂ ਫੇਸ ਨੂੰ ਰੀਜੂਵੀਨੇਟ ਕਰਦੇ ਹਾਂ। ਇੱਕ ਬਜ਼ੁਰਗੀਅਤ ਵਾਲਾ ਫੇਸ ਜਾਂ ਇੱਕ ਜ਼ਿਆਦਾ ਉਮਰ ਵਾਲਾ ਫੇਸ ਘੱਟ ਉਮਰ ਵਾਲਾ ਲੱਗਦਾ ਹੈ ਅਤੇ ਇਹਦਾ ਰਿਜ਼ਲਟ ਬਹੁਤ ਸ਼ਾਨਦਾਰ ਹੋਣ ਦੇ ਨਾਲ ਨਾਲ ਸੇਫਟੀ ਵਾਈਜ਼ ਬਹੁਤ ਹੀ ਜ਼ਿਆਦਾ ਅੱਛੀ ਲੇਜ਼ਰ ਹੈ। ਇਹ ਹੋ ਗਿਆ ਫੇਸ ਦੇ ਵਿੱਚ ਅਸੀਂ ਜਿਹੜੀਆਂ ਲੇਜ਼ਰਸ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਾਡੇ ਕੋਲ ਫੇਸ ਦੇ ਲੋਕ ਆਉਂਦੇ ਹਨ ਛਾਈਆਂ ਲਈ। ਛਾਈਆਂ ਦਾ ਟ੍ਰੀਟਮੈਂਟ ਬਹੁਤ ਮੁਸ਼ਕਲ ਹੈ, ਸੋ ਦੋ ਅਸੀਂ ਵਾਅਦਾ ਤਾਂ ਨਹੀਂ ਕਰ ਸਕਦੇ ਵੀ ਅਸੀਂ ਛਾਈਆਂ ਤੁਹਾਡੀਆਂ ਹਰ ਹਾਲ ਠੀਕ ਕਰ ਦਾਂਗੇ, ਬਟ ਅਸੀਂ 10-6 ਬੰਦੇ ਦੀਆਂ ਛਾਈਆਂ ਠੀਕ ਕਰਦੇ ਹਾਂ, ਬਾਕੀਆਂ ਦੀਆਂ ਛਾਈਆਂ ਅਸੀਂ ਬਹੁਤ ਘਟਾ ਦਿੰਦੇ ਹਾਂ। ਉਹ ਜਿਹੜੀਆਂ ਛਾਈਆਂ ਹੈ ਉਹਨਾਂ ਰੂਟੀਨ ਪੀਲਿੰਗਸ, ਮਾਈਕਰੋਡਰਮੋਬ੍ਰੇਜਨ ਅਤੇ ਲੇਜ਼ਰ ਦੇ ਨਾਲ ਕੁਛ ਇੰਜੈਕਸ਼ਨਸ ਹੈ ਜਿਨ੍ਹਾਂ ਦੇ ਰਾਹੀਂ ਕਾਫੀ ਹੱਦ ਤੱਕ ਕੰਟਰੋਲ ਕੀਤਾ ਜਾ ਸਕਦਾ ਹੈ ਅਤੇ ਘਟਾਇਆ ਜਾ ਸਕਦਾ ਹੈ। ਜਿਹੜੀਆਂ ਛਾਈਆਂ ਸਾਡੇ ਫੇਸ ਦੇ ਇਹਨਾਂ ਹਿੱਸਿਆਂ 'ਤੇ ਹੁੰਦੀਆਂ ਹਨ, ਅਗਰ ਅਸੀਂ ਇਹਨਾਂ ਨੂੰ ਪ੍ਰੋਪਰਲੀ ਟ੍ਰੀਟ ਕਰੀਏ ਅਸੀਂ 3-6 ਮਹੀਨਿਆਂ ਦੇ ਵਿੱਚ ਉਸ ਸਟੇਜ 'ਤੇ ਆ ਜਾਂਦੇ ਹਾਂ ਜਿੱਥੇ ਇਹ ਸਾਨੂੰ ਕਾਫੀ ਹੱਦ ਤੱਕ ਕੋਸਮੈਟਿਕਲੀ ਠੀਕ ਲੱਗਣ ਲੱਗ ਜਾਂਦੀਆਂ ਹਨ ਅਤੇ ਅਸੀਂ ਬਹੁਤ ਮਾਈਨਰ ਜਿਹਾ ਮੇਕਅਪ ਕਰਕੇ ਇਹਨਾਂ ਨੂੰ ਕੰਸੀਲ ਕਰ ਸਕਦੇ ਹਾਂ। ਛਾਈਆਂ ਤੋਂ ਇਲਾਵਾ ਜਿਹੜਾ ਹੁਣ ਵੱਧ ਰਿਹਾ ਟ੍ਰੈਂਡ ਹੈ ਉਹ ਹੈ ਰਿੰਕਲਸ ਦਾ। ਰਿੰਕਲਸ ਭਾਵ ਸਮਾਈਲ ਕੀਤੀ, ਆਹ ਚੁੜੀਆਂ ਪੈ ਗਈਆਂ, ਐਂ ਕੀਤਾ ਆਹ ਚੁੜੀਆਂ ਪੈ ਗਈਆਂ, ਚੂੜੀ ਪਾਈ ਇੱਥੇ ਲਾਈਨਾਂ ਪੈ ਗਈਆਂ, ਐਂ ਕੀਤਾ ਆਹ ਚੁੜੀਆਂ ਪੈ ਗਈਆਂ ਜਾਂ ਆਹ ਥੱਲੇ ਡਿੱਗ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਬੋਟੋਕਸ ਜਾਂ ਨਿਊਰੋਨੋਕਸ ਲੱਗਦਾ ਹੈ, ਜਿਹਦੇ ਵਿੱਚ ਅਸੀਂ ਮਾਈਨਰ ਇੰਜੈਕਸ਼ਨ ਦੇ ਟ੍ਰੀਟਮੈਂਟ ਜਿਹੜਾ ਕਿ 3 ਮਿੰਟ ਤੋਂ ਲੈ ਕੇ 10 ਮਿੰਟ ਲੈਂਦਾ ਅਕੋਰਡਿੰਗ ਟੂ ਤੁਸੀਂ ਕਿੰਨੀਆਂ ਏਰੀਆ ਕਰਵਾਉਣਾ ਚਾਹੁੰਦੇ ਹੋ, ਉਹ ਏਰੀਆਜ਼ ਬਗੈਰ ਰਿੰਕਲਸ ਤੋਂ ਦਿਖਦੇ ਹਨ ਜੋ ਤੁਸੀਂ ਐਕਸਪ੍ਰੈਸ਼ਨ ਦਿੰਦੇ ਹੋ। ਜਿਹੜੀਆਂ ਲਾਈਨਾਂ ਸਟੈਟਿਕ ਲਾਈਨਸ ਨੇ ਜਾਂ ਰੈਸਟਿੰਗ ਲਾਈਨਸ ਨੇ ਜਾਂ ਸਲੀਪਿੰਗ ਲਾਈਨਸ ਨੇ, ਭਾਵ ਜਿਹੜੀਆਂ ਸੁੱਤੇ ਹੋਏ ਵੀ ਤੁਹਾਡੇ ਚਿਹਰੇ 'ਤੇ ਨੇ, ਬੋਟੋਕਸ ਉਹਨਾਂ ਨੂੰ ਅੰਤਰ ਨਹੀਂ ਪਾਉਂਦਾ। ਪਰ ਜਿਹੜੀਆਂ ਐਕਸਪ੍ਰੈਸ਼ਨ ਲਾਈਨਸ ਨੇ, ਹੱਸਣ 'ਤੇ ਚੁੜੀਆਂ ਪੈ ਰਹੀਆਂ ਜਾਂ ਗੁੱਸਾ ਕਰਨ 'ਤੇ ਚੁੜੀਆਂ ਪੈ ਰਹੀਆਂ, ਇਹ ਵਾਲੀਆਂ ਚੁੜੀਆਂ ਬੋਟੋਕਸ 99% ਤੱਕ ਰਿਜ਼ੋਲਵ ਕਰਦਾ ਹੈ। ਇਹਦੇ ਰਿਜ਼ਲਟਸ 2 ਮਹੀਨੇ ਤੋਂ ਲੈ ਕੇ 6 ਮਹੀਨੇ ਤੱਕ ਰਹਿੰਦੇ ਹਨ ਅਤੇ 6 ਮਹੀਨੇ ਬਾਅਦ ਅਸੀਂ ਇੰਜੈਕਸ਼ਨਸ ਰਿਪੀਟ ਕਰ ਸਕਦੇ ਹਾਂ। ਇਸ ਤੋਂ ਇਲਾਵਾ ਫਿਲਰਸ ਜਾਂ ਆਟੋਲੋਗਸ ਫੈਟ ਟ੍ਰਾਂਸਪਲਾਂਟ,
ਕੁਛ ਲੋਕ ਹੁੰਦੇ ਹਨ ਜਿਨ੍ਹਾਂ ਦੀਆਂ ਗੱਲਾਂ ਇੱਥੋਂ ਬਿਲਕੁਲ ਅੰਦਰ ਵੜ ਜਾਂਦੀਆਂ ਨੇ, ਫੇਸ ਉੱਪਰੋਂ ਦੀ ਥੱਲੇ ਡਿੱਗ ਰਿਹਾ ਹੁੰਦਾ, ਆਹ ਲਾਈਨਾਂ ਬਹੁਤ ਗੂੜੀਆਂ ਹੋ ਜਾਂਦੀਆਂ, ਆਹ ਵਾਲੀਆਂ ਲਾਈਨਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਨਾਂ ਮਰੀਜ਼ਾਂ ਦੇ ਵਿੱਚ ਜੇ ਮਰੀਜ਼ ਪੈਸੇ ਖਰਚ ਸਕਦਾ ਹੈ ਤਾਂ ਫਿਲਰ ਕੀਤੇ ਜਾਂਦੇ ਹਨ, ਜਿਨ੍ਹਾਂ ਵਿੱਚ ਅਸੀਂ ਨੈਚੁਰਲ ਲੁਕਸ ਦੇਣ ਲਈ ਚੀਕਸ ਦੇ ਅੰਦਰ ਹਲਕੇ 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 ਫਿਲਰ ਨੂੰ ਫਿਲ ਕਰ ਦਿੰਦੇ ਹਾਂ। ਜਿਹੜੀ ਗੱਲ ਥੱਲੇ ਡਿੱਗ ਰਹੀ ਹੁੰਦੀ ਹੈ ਅਸੀਂ ਉਹਨੂੰ ਦੁਬਾਰਾ ਚੁੱਕ ਲੈਂਦੇ ਹਾਂ, ਮਤਲਬ ਇੱਕ ਤਰ੍ਹਾਂ ਦਾ ਫੇਸ ਲਿਫਟ ਹੋ ਜਾਂਦਾ ਹੈ। ਇਹ ਜਿਹੜਾ ਫਿਲਰ ਹੈ ਇਹ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਹੁੰਦੇ ਹਨ। ਜੇ ਅਸੀਂ ਅੱਖਾਂ ਦੇ ਥੱਲੇ ਵਾਲੇ ਟੋਇਲੀ ਫਿਲਰ ਵੀ ਯੂਜ਼ ਕਰ ਰਹੇ ਹਾਂ, ਉਹਦੀ ਲਾਈਫ ਯੂਜਲੀ 9 ਮਹੀਨੇ ਤੋਂ ਸਾਲ ਹੈ। ਜਿਹੜਾ ਗੱਲਾਂ ਨੂੰ ਭਰਨ ਵਾਲਾ ਹੈ ਉਹਦੀ ਲਾਈਫ 2 ਤੋਂ 3 ਸਾਲ ਤੱਕ ਚੱਲਦੀ ਹੈ। ਨੇਜ਼ੋਲੇਬਲ ਵਾਲਾ ਅਸੀਂ ਚੂਜ਼ ਕਰ ਸਕਦੇ ਹਾਂ, ਸਾਲ ਵਾਲਾ ਵੀ ਲਗਾ ਸਕਦੇ ਹਾਂ, 2 ਸਾਲ ਵਾਲਾ ਵੀ ਲਗਾ ਸਕਦੇ ਹਾਂ। ਜਿਹੜੇ ਲੋਕ ਫਿਲਰਸ ਦੀ ਕੋਸਟ ਨਹੀਂ ਅਫੋਰਡ ਕਰਦੇ ਉਹਨਾਂ ਵਿੱਚ ਅਸੀਂ ਕਰਦੇ ਹਾਂ ਆਟੋਲੋਗਸ ਫੈਟ ਟ੍ਰਾਂਸਪਲਾਂਟ। ਉਹਨਾਂ ਦੀ ਹੀ ਥਾਈ ਦੇ ਵਿੱਚੋਂ ਥੋੜ੍ਹੀ ਜਿਹੀ ਫੈਟ ਲੈ ਕੇ ਉਸ ਫੈਟ ਨੂੰ ਅਸੀਂ ਬਹੁਤ ਹਲਕਾ ਹਲਕਾ ਸਾਰੇ ਫੇਸ ਦੇ ਵਿੱਚ ਭਰ ਦਿੰਦੇ ਹਾਂ, ਜਿਹਦੇ ਨਾਲ ਫੇਸ ਦੀ ਸਕਿਨ ਯੰਗ ਲੱਗਦੀ ਹੈ, ਘੱਟ ਰਿੰਕਲ ਲੱਗਦੀ ਹੈ ਅਤੇ ਬੰਦਾ ਯੰਗ ਲੱਗਦਾ ਹੈ। ਇਸ ਤੋਂ ਇਲਾਵਾ ਅਗਰ ਆਪਾਂ ਫੇਸ ਨੂੰ ਛੱਡ ਦਈਏ ਹੁਣ ਆਪਾਂ ਬਾਕੀ ਬੋਡੀਜ਼ 'ਤੇ ਆਈਏ ਤਾਂ ਸਾਡੇ ਕੋਲ ਯੂਜਲੀ ਪੇਸ਼ੈਂਟਸ ਆਉਂਦੇ ਨੇ ਫੁਲਵੈਰੀ ਦੇ। ਫੁਲਵੈਰੀ ਹੋ ਗਈ, ਚਿੱਟਾ ਨਿਸ਼ਾਨ ਹੈ, ਉਹਨੂੰ ਕਿੱਦਾਂ ਠੀਕ ਕਰੀਏ? ਫੁਲਵੈਰੀ ਅਸੀਂ 2 ਹਿੱਸਿਆਂ ਨਾਲ ਟ੍ਰੀਟ ਕਰਦੇ ਹਾਂ। ਪਹਿਲਾ ਹਿੱਸਾ ਮਰੀਜ਼ ਨੂੰ ਫੁਲਵੈਰੀ ਨੂੰ ਸਟੇਬਲ ਕਰਨ ਦਾ, ਜੇ ਫੁਲਵੈਰੀ ਵੱਧ ਰਹੀ ਹੈ ਫੁਲਵੈਰੀ ਨੂੰ ਵਧਣ ਤੋਂ ਰੋਕਣ ਦਾ। ਇੱਕ ਵਾਰੀ ਅਸੀਂ ਫੁਲਵੈਰੀ ਵਧਣ ਤੋਂ ਰੋਕ ਲੈਂਦੇ ਹਾਂ ਟ੍ਰੀਟਮੈਂਟ ਰਾਹੀਂ, ਜਿਹਦੇ 'ਚ ਦਵਾਈਆਂ ਵੀ ਆਉਂਦੀਆਂ ਹਨ ਅਤੇ UVB ਥੈਰੇਪੀ ਆਉਂਦੀ ਹੈ। UVB ਥੈਰੇਪੀ ਹੁੰਦੀ ਹੈ ਇੱਕ ਚੈਂਬਰ ਜਿਹਦੇ ਵਿੱਚ 24 ਟਿਊਬਾਂ ਲੱਗੀਆਂ ਹੁੰਦੀਆਂ ਹਨ। ਉਹਨਾਂ ਟਿਊਬਾਂ ਦੇ ਵਿੱਚ ਮਰੀਜ਼ ਨੂੰ ਖੜ੍ਹਾ ਕੀਤਾ ਜਾਂਦਾ ਹੈ ਅਤੇ ਉਹਦੇ 'ਚ ਲਾਈਟ ਦਿੱਤੀ ਜਾਂਦੀ ਹੈ, ਜਿਹਦੇ ਨਾਲ ਫੁਲਵੈਰੀ ਵਧਣੋਂ ਵੀ ਰੁਕਦੀ ਹੈ ਅਤੇ ਫੁਲਵੈਰੀ ਦੀ ਚਮੜੀ ਦੇ ਵਿੱਚ ਰੰਗ ਆਉਣਾ ਸ਼ੁਰੂ ਹੋ ਜਾਂਦਾ ਹੈ। ਇੱਕ ਅਤੇ ਦੂਸਰਾ ਸਰਜੀਕਲ, ਸਰਜੀਕਲ ਟ੍ਰੀਟਮੈਂਟ ਉਦੋਂ ਕੀਤਾ ਜਾਂਦਾ ਹੈ ਜਦੋਂ ਪੇਸ਼ੈਂਟ ਦੀ ਫੁਲਵੈਰੀ ਮੈਡੀਸਨਸ ਦੇ ਨਾਲ ਅਤੇ UVB ਚੈਂਬਰ ਦੇ ਨਾਲ ਨਹੀਂ ਘੱਟ ਪਾ ਰਹੀ, ਜਾਂ ਜਿਹੜੇ ਪੈਚ ਖਤਮ ਹੋਣੇ ਸੀ ਉਹ ਹੋ ਗਏ ਕੁਛ ਪੈਚਿਸ, ਜਿੱਦਾਂ ਉਂਗਲਾਂ ਦੇ ਆਹ ਵਾਲੀ ਫੁਲਵੈਰੀ ਜਾਂ ਬੋਡੀ ਦਾ ਕੋਈ ਵੱਡੇ ਹਿੱਸੇ ਦੀ ਫੁਲਵੈਰੀ, ਗਿੱਟਿਆਂ 'ਤੇ ਪੈਰਾਂ 'ਤੇ ਕਿਤੇ ਫੁਲਵੈਰੀ ਨਹੀਂ ਠੀਕ ਹੋ ਪਾ ਰਹੀ, ਅਤੇ ਅਸੀਂ ਉਹਨਾਂ ਹਿੱਸਿਆਂ ਦੇ ਉੱਤੇ ਸਰਜਰੀ ਕਰਦੇ ਹਾਂ। ਸਰਜਰੀ ਦੇ ਵਿੱਚ ਅਲੱਗ ਅਲੱਗ ਤਰ੍ਹਾਂ ਦੀਆਂ ਸਰਜਰੀਜ਼ ਅਵੇਲੇਬਲ ਨੇ, ਜਿਵੇਂ ਪੰਚ ਗ੍ਰਾਫਟਿੰਗ, ਸੈਕਸ਼ਨ ਬਲਿਸਟਰ ਗ੍ਰਾਫਟਿੰਗ, ਸਪਲਿਟ ਸਕਿਨ ਗ੍ਰਾਫਟਿੰਗ, ਅਤੇ ਹੁਣ ਜੋ ਲੇਟੈਸਟ ਚੱਲ ਰਹੀ ਹੈ ਨੋਨ ਕਲਚਰ ਮਲੈਨੋਸਾਈਟ ਟ੍ਰਾਂਸਫਰ। ਇਹ ਜਿਹੜੀ ਨੋਨ ਕਲਚਰ ਮਲੈਨੋਸਾਈਟ ਟ੍ਰਾਂਸਫਰ ਹੈ, ਇਹ ਜਿਹੜੀ ਸਰਜਰੀ ਹੈ ਇਹ ਲੇਟੈਸਟ ਹੈ, ਬਹੁਤ ਹੀ ਕਾਮਯਾਬ ਅਤੇ ਅੱਛੀ ਸਰਜਰੀ ਹੈ। ਇਹਦੇ ਵਿੱਚ ਲੈਣ ਵਾਲੀ ਜਗ੍ਹਾ ਤੋਂ ਡੋਨਰ ਏਰੀਆ 'ਤੇ ਬਹੁਤ ਘੱਟ ਨਿਸ਼ਾਨ ਪੈਂਦਾ ਹੈ ਅਤੇ ਉਸ ਹਿੱਸੇ ਨੂੰ, ਕਿਉਂਕਿ ਆਪਾਂ 10 ਗੁਣਾ ਵੱਡੇ ਹਿੱਸੇ 'ਤੇ ਟ੍ਰਾਂਸਪਲਾਂਟ ਕਰਦੇ ਹਾਂ, ਇਸ ਕਰਕੇ ਸਾਡਾ ਜ਼ਿਆਦਾ ਫਲੈਰੀ ਵਾਲਾ ਹਿੱਸਾ ਕਵਰ ਹੋ ਜਾਂਦਾ ਹੈ। ਪਲੱਸ ਹਜੇ ਤੱਕ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਰਹਿੰਦੀ ਸੀਗੀ ਉਂਗਲਾਂ ਦੇ ਇਹਨਾਂ ਜਗ੍ਹਾਵਾਂ ਦੇ ਉੱਤੇ ਫਲਵੈਰੀ ਦੀ ਕੋਈ ਵੀ ਸਰਜਰੀ ਯੂਜਲੀ ਸਕਸੈਸਫੁਲ ਨਹੀਂ ਸੀ ਹੁੰਦੀ, ਉਹਨਾਂ ਏਰੀਆਜ਼ ਦੇ ਵਿੱਚ ਵੀ ਇਹ ਸਰਜਰੀ ਨਾਲ ਬਹੁਤ ਜ਼ਿਆਦਾ ਪਰਸੈਂਟੇਜ ਲੋਕਾਂ ਵਿੱਚ ਫਲਵੈਰੀ ਨੂੰ ਖਤਮ ਕਰਕੇ ਚਮੜੀ ਦਾ ਰੰਗ ਲੈ ਕੇ ਆਇਆ ਜਾ ਸਕਦਾ ਹੈ। ਪਲੱਸ ਇਹ ਜਿਹੜੀ ਸਰਜਰੀ ਹੈ ਇਹ ਹੁਣ ਪੰਜਾਬ 'ਚ ਅਵੇਲੇਬਲ ਹੈ, ਸਾਡੇ ਕਲੀਨਿਕ 'ਤੇ ਅਵੇਲੇਬਲ ਹੈ, ਅਸੀਂ ਕਰਦੇ ਹਾਂ। ਅਸੀਂ ਇਹ ਸਰਜਰੀ ਦੇ ਨਾਲ ਬਹੁਤ ਪੇਸ਼ੈਂਟਸ ਟ੍ਰੀਟ ਕੀਤੇ ਹਨ ਅਤੇ ਉਹ ਪੇਸ਼ੈਂਟਸ ਜਿਹੜੇ ਹੈ ਸਰਜਰੀ ਕਰਨ ਤੋਂ ਬਾਅਦ ਸਾਡੇ ਕੋਲੋਂ UVB ਚੈਂਬਰ 'ਚ ਲਾਈਟ ਲਵਾਉਂਦੇ ਹਨ ਤਾਂ ਕਿ ਜਿਹੜਾ ਅਸੀਂ ਰੰਗ ਦਿੱਤਾ ਹੈ ਉਹਨੂੰ ਪ੍ਰੋਪਰ ਬਾਕੀ ਸਕਿਨ ਨਾਲ ਮੈਚ ਕਰ ਸਕੀਏ। ਇਹ ਸਰਜਰੀ ਦੀ ਸਕਿਨ ਮੈਚਿੰਗ ਬਹੁਤ ਹੀ ਜ਼ਿਆਦਾ ਅੱਛੀ ਹੈ ਆਮ ਦੂਸਰੀਆਂ ਸਰਜਰੀਜ਼ ਨਾਲੋਂ। ਜਿਹੜੀ ਫੁਲਵੈਰੀ ਹੈ ਇਹ ਅੱਜ ਦੇ ਦੌਰ ਦੇ ਵਿੱਚ ਬਹੁਤ ਹੀ ਅੱਛੇ ਢੰਗ ਨਾਲ ਟ੍ਰੀਟ ਕੀਤੀ ਜਾ ਸਕਦੀ ਹੈ ਅਤੇ ਮੇਰਾ ਪਰਸਨਲ ਵਿਊ ਹੈ ਵੀ ਪੇਸ਼ੈਂਟਸ ਨੂੰ ਟਾਈਮਲੀ ਡਾਕਟਰ ਕੋਲੋਂ ਇਲਾਜ ਲੈਣਾ ਚਾਹੀਦਾ ਹੈ। ਸਾਡੇ ਕੋਲ ਯੂਜਲੀ ਐਲੋਪੈਥੀ ਵਿੱਚ ਪੇਸ਼ੈਂਟ ਉਦੋਂ ਪਹੁੰਚਦਾ ਹੈ ਜਦੋਂ ਉਹ ਕਈ ਸਾਲ ਦੂਸਰੀਆਂ ਟ੍ਰੀਟਮੈਂਟਸ ਲੈ ਚੁੱਕਾ ਹੁੰਦਾ, ਹੋਮਿਓਪੈਥਿਕ ਆਯੁਰਵੈਦਿਕ, ਬਹੁਤ ਅੱਛੀ ਗੱਲ ਹੈ, ਉਹ ਵੀ ਅੱਛੇ ਟ੍ਰੀਟਮੈਂਟ ਨੇ। ਪਰ ਅਗਰ ਆਪ ਨੂੰ ਲੱਗ ਰਿਹਾ ਹੈ ਕਿ ਉਹਨਾਂ ਨਾਲ ਇਹ ਫਲਵੈਰੀ ਨਹੀਂ ਰੁਕ ਰਹੀ, ਵੱਧ ਰਹੀ ਹੈ, ਤਾਂ ਮੇਰੇ ਹਿਸਾਬ ਨਾਲ ਜਲਦੀ ਤੋਂ ਜਲਦੀ ਐਲੋਪੈਥਿਕ ਮੈਡੀਸਨ ਲੈ ਕੇ ਉਹਨੂੰ ਜਲਦੀ ਰੋਕਣਾ ਚਾਹੀਦਾ ਹੈ ਅਤੇ ਜਿਹੜੇ ਮਰੀਜ਼ ਜਿਨ੍ਹਾਂ ਦੀ ਫਲਵੈਰੀ ਰੁਕ ਚੁੱਕੀ ਹੈ ਉਹਨਾਂ ਨੂੰ ਸਰਜੀਕਲੀ ਇਹਨੂੰ ਠੀਕ ਕਰਵਾ ਲੈਣਾ ਚਾਹੀਦਾ ਹੈ। ਜਿਹੜੇ ਪੈਚ ਬਹੁਤ ਸਮੇਂ ਤੋਂ ਰੁਕੇ ਹੋਏ ਹਨ ਉਹਨਾਂ ਨੂੰ ਸਰਜੀਕਲੀ ਬਹੁਤ ਜ਼ਿਆਦਾ ਅੱਛੇ ਰਿਜ਼ਲਟ ਦਿੱਤੇ ਜਾ ਸਕਦੇ ਨੇ। ਇਸ ਤੋਂ ਇਲਾਵਾ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਵੀ ਜਿਹੜੇ ਮਰੀਜ਼ਾਂ ਦਾ ਕੋਈ ਫਲਵੈਰੀ ਦਾ ਪੈਚ ਲੁਕੇ ਹੋਏ ਸਰੀਰ ਦੇ ਕਿਸੇ ਹਿੱਸੇ 'ਤੇ ਹੈ
ਸ਼ਾਦੀ ਉਹਨਾਂ ਦੀ ਹੋ ਗਈ ਹੋਈ ਹੈ ਵੱਡੀ ਉਮਰ ਦੇ ਲੋਕ ਨੇ, ਉਹਨਾਂ ਨੂੰ ਇਹਨੂੰ ਇੱਕ ਕੋਸਮੈਟਿਕ ਪ੍ਰੋਬਲਮ ਸਮਝਣਾ ਚਾਹੀਦਾ ਹੈ ਅਤੇ ਮੇਰੇ ਹਿਸਾਬ ਨਾਲ ਉਹਨਾਂ ਨੂੰ ਇਹਦੇ ਬਹੁਤੇ ਇਲਾਜ ਵਿੱਚ ਨਹੀਂ ਪੈਣਾ ਚਾਹੀਦਾ। ਐਸਾ ਕੁਛ ਨਹੀਂ ਹੈ ਕਿ ਸਾਡੇ ਸਰੀਰ ਦੇ ਅੰਦਰ ਕਿਤੇ ਫਲਵੈਰੀ ਦਾ ਪੈਚ ਆ ਸਾਡੇ ਸਰੀਰ ਨੂੰ ਕੋਈ ਨੁਕਸਾਨ ਦੇ ਰਿਹਾ ਹੈ, ਜਾਂ ਜੇ ਅਸੀਂ ਉਹਨੂੰ ਠੀਕ ਨਹੀਂ ਕਰਾਂਗੇ ਤਾਂ ਸਾਰੇ ਸਰੀਰ 'ਤੇ ਫਲਵੈਰੀ ਆ ਜਾਏਗੀ। ਨਹੀਂ, ਫਲਵੈਰੀ ਸਿਰਫ ਇੱਕ ਕੋਸਮੈਟਿਕ ਪ੍ਰੋਬਲਮ ਹੈ, ਦੇਖੇ ਜਾਣ 'ਚ ਬੁਰੀ ਲੱਗੀ ਜਾਣ ਵਾਲੀ ਪ੍ਰੋਬਲਮ ਹੈ। ਅਗਰ ਉਹ ਵਿਜ਼ੀਬਲ ਏਰੀਆਸ 'ਤੇ ਹੈ ਸਿਰਫ ਤਾਂ ਹੀ ਇਲਾਜ ਲੈਣਾ ਚਾਹੀਦਾ ਹੈ। ਅਗਰ ਢੱਕੇ ਏਰੀਆ 'ਚ ਹੈ, ਪੇਸ਼ੈਂਟ ਸੈਟਲਡ ਹੈ ਲਾਈਫ ਦੇ ਵਿੱਚ, ਮੈਰਿਜ ਹੋ ਚੁੱਕੀ ਹੈ ਅਤੇ ਅਸੀਂ ਉਸਦਾ ਇਲਾਜ ਨਾ ਵੀ ਲਈਏ ਤਾਂ ਕੋਈ ਗੱਲ ਨਹੀਂ ਹੈ। ਫਲਵੈਰੀ ਤੋਂ ਇਲਾਵਾ ਸਾਡੇ ਕੋਲ ਜਿਹੜੇ ਲੋਕ ਆਉਂਦੇ ਹਨ ਉਹ ਆਉਂਦੇ ਹਨ ਕਿਲੋਇਡਸ, ਲੋਕਾਂ ਦੇ ਛਾਤੀਆਂ 'ਤੇ ਮੋਢਿਆਂ 'ਤੇ ਵੱਡੀਆਂ ਵੱਡੀਆਂ ਗੱਠਾਂ ਬਣੀਆਂ ਹੁੰਦੀਆਂ ਹਨ, ਉਹਨਾਂ ਗੱਠਾਂ ਨੂੰ ਟ੍ਰੀਟ ਕਰਨ ਲਈ ਸਾਡੇ ਕੋਲ ਲੋਕ ਆਉਂਦੇ ਹਨ। ਉਹ ਜਿਹੜੇ ਕਿਲੋਇਡਸ ਨੇ, ਕਿਲੋਇਡਸ ਦੇ ਵਿੱਚ ਆਲਮੋਸਟ ਲਾਈਫ ਲੌਂਗ ਟ੍ਰੀਟਮੈਂਟਸ ਚੱਲਦੇ ਹਨ। ਇੱਕ ਤਾਂ ਅਸੀਂ ਪੇਸ਼ੈਂਟ ਨੂੰ ਐਡਵਾਈਸ ਕਰਦੇ ਹਾਂ ਵੀ ਕਿਸ ਤਰੀਕੇ ਨਾਲ ਉਹਨੇ ਟ੍ਰੀਟਮੈਂਟ ਲੈਣਾ ਹੈ ਤਾਂ ਕਿ ਹੋਰ ਨਵੇਂ ਕਿਲੋਇਡ ਨਾ ਬਣਨ, ਪਲੱਸ ਜਿਹੜੇ ਕਿਲੋਇਡ ਬਣ ਗਏ ਹਨ ਅਸੀਂ ਉਹਨਾਂ ਨੂੰ ਇੰਜੈਕਸ਼ਨ ਰਾਹੀਂ, ਕ੍ਰਾਇਓਥਰੈਪੀ ਰਾਹੀਂ, ਇਨਵੇਸਿਵ ਕ੍ਰਾਇਓਥਰੈਪੀ ਰਾਹੀਂ ਟ੍ਰੀਟ ਕਰਦੇ ਹਾਂ। ਕੰਨਾਂ 'ਤੇ ਜਿਹੜੇ ਕਿਲੋਇਡਸ ਹੁੰਦੇ ਹਨ ਅਸੀਂ ਉਹਨਾਂ ਨੂੰ ਸਰਜੀਕਲੀ ਟ੍ਰੀਟ ਕਰਦੇ ਹਾਂ ਅਤੇ ਉਹ ਲੰਬੇ ਸਮੇਂ ਤੱਕ ਪੇਸ਼ੈਂਟ ਨੂੰ ਅਸੀਂ ਮੇਨਟੇਨ ਰੱਖਦੇ ਹਾਂ ਕਿ ਉਹਦਾ ਕਿਲੋਇਡ ਨਾ ਵਧੇ। ਇਸ ਤੋਂ ਇਲਾਵਾ ਸਾਡੇ ਕੋਲ ਲੋਕ ਆਉਂਦੇ ਨੇ ਸਿੰਪਲ ਪ੍ਰੋਬਲਮਸ ਲਈ, ਮੂੰਹ 'ਤੇ ਤਿਲ ਦੇ ਲਈ, ਕਿਸੇ ਮੌਕੇ ਦੇ ਲਈ, ਗਰਦਨ ਦੇ ਸਕਿਨ ਟੈਗਸ ਦੇ ਲਈ, ਹੱਥਾਂ 'ਤੇ ਜਿਹੜੇ ਵਾਟਸ ਹੋ ਜਾਂਦੇ ਹਨ, ਮੌਕੇ ਹੋ ਜਾਂਦੇ ਉਹਨਾਂ ਲਈ, ਪੈਰਾਂ 'ਤੇ ਵਾਟਸ ਜਾਂ ਮੌਕੇ ਹੋ ਜਾਂਦੇ ਉਹਨਾਂ ਲਈ, ਇਹ ਸਾਰੀਆਂ ਚੀਜ਼ਾਂ ਮੈਡੀਕਲੀ ਟ੍ਰੀਟੇਬਲ ਨੇ, ਜਾਂ ਅਸੀਂ ਉਹਨਾਂ ਨੂੰ ਕ੍ਰਾਇਓਥਰੈਪੀ ਜਾਂ ਰੇਡੀਓਥਰੈਪੀ ਜਾਂ ਸਰਜੀਕਲੀ ਟ੍ਰੀਟ ਕਰਦੇ ਹਾਂ। ਖਾਸ ਤੌਰ 'ਤੇ ਅਸੀਂ ਜਿਹੜੇ ਸਕਿਨ ਟੈਗਸ ਦੇਖਦੇ ਹਾਂ ਸਾਡੇ ਕੋਲ ਰੂਟੀਨ 'ਚ ਓਪੀਡੀ ਜਿਹੜੇ ਪੇਸ਼ੈਂਟਸ ਆਉਂਦੇ ਆ ਕਿਸੇ ਹੋਰ ਬਿਮਾਰੀ ਲਈ, ਅਸੀਂ ਕਈ ਵਾਰੀ ਦੇਖਦੇ ਹਾਂ ਗਰਦਨ 'ਤੇ 50-50, 100-100 ਸਕਿਨ ਟੈਗ ਹੁੰਦੇ ਆ, ਬਹੁਤ ਬੁਰੇ ਲੱਗ ਰਹੇ ਹੁੰਦੇ ਆ। ਜੋ ਮਰੀਜ਼ ਨੂੰ ਪੁੱਛੀਦਾ ਵੀ ਤੁਸੀਂ ਇਹਨੂੰ ਕਿਉਂ ਨਹੀਂ ਠੀਕ ਕਰਾਉਂਦੇ, ਡਾਕਟਰ ਵੀ ਠੀਕ ਹੋ ਜਾਂਦੇ ਨੇ। ਸਾਨੂੰ ਬੜੀ ਹੈਰਾਨੀ ਹੁੰਦੀ ਕਿ ਅੱਜ ਦੇ ਦੌਰ 'ਚ ਵੀ ਮਰੀਜ਼ ਇਹ ਸੋਚਦਾ ਵੀ ਛੋਟੀਆਂ ਛੋਟੀਆਂ ਚੀਜ਼ਾਂ ਨਹੀਂ ਠੀਕ ਹੋ ਸਕਦੀਆਂ। ਇਹ ਬਹੁਤ ਹੀ ਆਰਾਮ ਨਾਲ, ਪੇਨਲੈਸ ਤਰੀਕੇ ਨਾਲ ਠੀਕ ਹੋ ਜਾਂਦੇ ਹਨ, ਇੱਕੋ ਸਿਟਿੰਗ 'ਚ ਠੀਕ ਹੋ ਜਾਂਦੇ ਹਨ ਅਤੇ ਬਹੁਤ ਹੀ ਜ਼ਿਆਦਾ ਕੋਸਮੈਟਿਕਲੀ ਅਸੈਪਟੇਬਲ ਰਿਜ਼ਲਟਸ ਨੇ। ਇਸ ਤੋਂ ਇਲਾਵਾ ਸਕਿਨ ਦੇ ਮਰੀਜ਼ ਜਿਹੜੇ ਸਾਡੇ ਕੋਲ ਆਉਂਦੇ ਆ ਜਿਹੜੇ ਸਰਜੀਕਲੀ ਜਾਂ ਟ੍ਰੀਟਮੈਂਟਸ ਲੈਣ ਲਈ, ਉਹ ਆਉਂਦੇ ਹਨ ਟੈਟੂ ਦੇ। ਹੁਣ ਜਦੋਂ ਤਾਂ ਸਰਕਾਰੀ ਏਜੰਸੀਆਂ ਨੇ, ਗੌਰਮੈਂਟ ਆਰਮਡ ਫੋਰਸਿਸ ਨੇ, ਪੁਲਿਸ ਦੇ ਡਿਪਾਰਟਮੈਂਟ ਦੇ ਵਿੱਚ ਟੈਟੂ ਦੇ ਮਰੀਜ਼ਾਂ ਬੱਚਿਆਂ ਦੀ ਭਰਤੀਆਂ ਬੰਦ ਹੋ ਗਈਆਂ ਨੇ, ਸਾਡੇ ਕੋਲ ਟੈਟੂ ਰਿਮੂਵਲ ਬਹੁਤ ਆਉਂਦਾ ਹੈ। ਪਹਿਲੀ ਸਲਾਹ ਮੇਰੀ, ਕਿਰਪਾ ਕਰਕੇ ਟੈਟੂ ਨੂੰ ਹਟਾਉਣ ਲਈ ਤੇਜ਼ਾਬ ਦੀ ਜਾਂ ਕਿਸੇ ਇਸ ਤਰ੍ਹਾਂ ਦੀ ਜਲਾਨ ਦੀ ਵਰਤੋਂ ਨਾ ਕੀਤੀ ਜਾਏ। ਅਗਰ ਤੁਸੀਂ ਇਹਨੂੰ ਲੈ ਕੇ ਵੀ ਆਰਮੀ ਵਿੱਚ ਜਾਓਗੇ ਉਹ ਤੁਹਾਨੂੰ ਭਰਤੀ ਨਹੀਂ ਦੇਣਗੇ। ਟੈਟੂ ਨੂੰ ਹਟਾਉਣ ਲਈ ਦੋ ਹੀ ਤਰੀਕੇ ਨੇ, ਜਾਂ ਲੇਜ਼ਰ ਰਾਹੀਂ ਜਿਹੜਾ ਕਿ ਇੱਕ ਅੱਛਾ ਤਰੀਕਾ ਹੈ, ਜਾਂ ਥੋੜ੍ਹਾ ਸਕਿਨ ਗ੍ਰਾਫਟਿੰਗ ਰਾਹੀਂ ਜਿਹਦੇ ਵਿੱਚ ਅਸਥੈਟਿਕਲੀ ਅੱਛੇ ਰਿਜ਼ਲਟ ਆਉਂਦੇ ਹਨ ਅਤੇ ਆਰਮੀ 'ਚ ਐਡਮਿਸ਼ਨ ਲਈ ਜਾਂ ਪੁਲਿਸ 'ਚ ਐਡਮਿਸ਼ਨ ਲਈ ਪ੍ਰੋਬਲਮ ਨਹੀਂ ਆਉਂਦੀ। ਅਗਰ ਆਪਾਂ ਲੇਜ਼ਰ ਦੀ ਗੱਲ ਕਰੀਏ, ਲੇਜ਼ਰ ਇੱਕ ਪ੍ਰੋਸੈਸ ਹੈ ਜਿਹੜਾ ਥੋੜ੍ਹਾ ਸਮਾਂ ਲੈਂਦਾ ਹੈ। ਤੁਸੀਂ ਜਿਹੜੇ 'ਤੇ ਮੇਲਿਆਂ 'ਚ ਬਣੇ ਟੈਟੂ ਹਨ ਉਹ ਤਾਂ ਅਸੀਂ 1 ਜਾਂ 2 ਮਹੀਨਿਆਂ 'ਚ ਵੀ ਸਾਫ਼ ਕਰ ਸਕਦੇ ਹਾਂ, ਪਰ ਜਿਹੜੇ ਪ੍ਰੋਫੈਸ਼ਨਲ ਟੈਟੂਜ਼ ਨੇ ਉਹ 1 ਸਾਲ ਤੋਂ ਈਵਨ 2 ਸਾਲ ਤੱਕ ਦਾ ਸਮਾਂ ਵੀ ਲੈ ਲੈਂਦੇ ਹਨ ਪੂਰੀ ਤਰ੍ਹਾਂ ਜਾਣ ਦੇ ਵਿੱਚ। ਸਾਡੀ ਸੋਚ ਇਹ ਹੈ ਵੀ ਅਗਰ ਅਸੀਂ ਟੈਟੂ ਦਾ ਪ੍ਰੋਪਰ ਨੋਰਮਲ ਰੂਟੀਨ ਦੇ ਵਿੱਚ ਇਲਾਜ ਲੈਂਦੇ ਹਾਂ ਅਤੇ ਅਸੀਂ ਵਿਦਆਊਟ ਕੋਈ ਮੇਜਰ ਸਕਾਰ ਛੱਡਿਆਂ ਬਹੁਤ ਸੋਹਣੇ ਰਿਜ਼ਲਟਸ ਦੇ ਸਕਦੇ ਹਾਂ। ਟੈਟੂ ਤੋਂ ਇਲਾਵਾ ਸਾਡੇ ਕੋਲ ਲੋਕ ਆਉਂਦੇ ਹਨ ਇੰਸਟੈਂਟਲੀ ਗਲੋ ਲਈ, ਤਾਂ ਕਿ ਉਹਨਾਂ ਦਾ ਸਕਿਨ ਵਾਈਟਨਿੰਗ ਹੋ ਜਾਏ, ਟੈਨਿੰਗ ਘੱਟ ਜਾਏ। ਉਹਦੇ 'ਚ ਵੀ ਸਾਡੇ ਕੋਲ ਕਿਓ ਸਵਿੱਚ ਲੇਜ਼ਰ ਹੈ ਜਿਹਦੇ ਨਾਲ ਅਸੀਂ 20 ਮਿੰਟ ਤੋਂ ਅੱਧੇ ਘੰਟੇ ਦੇ ਪ੍ਰੋਸੀਜਰ ਦੇ ਵਿੱਚ ਬੰਦੇ ਦੇ ਫੇਸ ਨੂੰ 1-2 ਸ਼ੇਡ ਫੇਅਰ ਕਰ ਲੈਂਦੇ ਹਾਂ। ਇਹ ਬਹੁਤ ਹੀ ਸਾਡਾ ਪਾਪੂਲਰ ਟ੍ਰੀਟਮੈਂਟ ਹੈ ਅਤੇ ਸਾਡੇ ਕੋਲ ਬਹੁਤ ਰੂਟੀਨ ਦੇ ਵਿੱਚ ਲੋਕ ਇਹਦੇ ਲਈ ਆਉਂਦੇ ਹਨ। ਐਂਟੀ ਟੈਨ ਟ੍ਰੀਟਮੈਂਟ ਤੋਂ ਇਲਾਵਾ ਸਾਡੇ ਕੋਲ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਹੇਅਰ ਰਿਮੂਵਲ ਦੀ ਲੇਜ਼ਰ ਹੈ, ਸਾਡੇ ਕੋਲ ਟੈਟੂ ਦੀ ਲੇਜ਼ਰ ਹੈ, ਸਾਡੇ ਕੋਲ ਐਕਨੇ ਸਕਾਰਸ ਦੀ ਲੇਜ਼ਰ ਹੈ, ਸਾਡੇ ਕੋਲ ਐਂਟੀ ਏਜਿੰਗ ਦੀ ਲੇਜ਼ਰ ਹੈ, ਸਾਡੇ ਕੋਲ UVB ਚੈਂਬਰ ਹੈ ਫਲਵੈਰੀ ਦੇ ਮਰੀਜ਼ਾਂ ਲਈ, ਸਾਡੇ ਕੋਲ ਹੇਅਰ ਟ੍ਰਾਂਸਪਲਾਂਟ ਦਾ ਸਾਰਾ ਅਰੇਂਜਮੈਂਟਸ ਹੈ, ਸਾਡੇ ਕੋਲ ਜਿੰਨੇ ਵੀ ਸਕਿਨ ਟੈਗਸ, ਵਾਰਡਸ, ਕੋਨਸ, ਇਹਨਾਂ ਸਾਰਿਆਂ ਦੇ ਟ੍ਰੀਟਮੈਂਟ ਲਈ ਮਸ਼ੀਨਾਂ ਹਨ, ਸਾਡੇ ਕੋਲ ਕ੍ਰਾਇਓਥਰੈਪੀ ਹੈ, ਸਾਡੇ ਕੋਲ ਇਸ ਤੋਂ ਇਲਾਵਾ ਇੱਕ IPL ਮਸ਼ੀਨ ਹੈ ਜਿਹੜੀ ਕਿ ਫੇਸ ਨੂੰ ਰੀਜੂਵੀਨੇਟ ਕਰਨ ਲਈ,
ਐਕਨੇ ਦੇ ਸਕਾਰਸ ਦੀ ਰੈਡਨੈਸ ਘਟਾਉਣ ਲਈ ਫੇਸ਼ੀਅਲ ਟੈਂਡਿੰਗ ਯੂਜ਼ ਹੁੰਦੀ ਹੈ। ਫੋਟੋਜਨ ਦੀ ਮਸ਼ੀਨ ਹੈ ਜਿਹੜੀ ਅਸੀਂ ਨੋਨ ਸਰਜੀਕਲ ਫੇਸ ਲਿਫਟ ਨੂੰ ਜਸਟ ਬਾਹਰੋਂ ਬਾਹਰੋਂ ਮਸ਼ੀਨ ਨਾਲ ਠੀਕ ਕਰਨ ਲਈ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜਾ ਇੱਕ ਟ੍ਰੀਟਮੈਂਟ ਮੈਂ ਹੋਰ ਦੱਸਣਾ ਚਾਹਾਂਗਾ, ਸਾਡੇ ਕੋਲ ਕਈ ਐਕਨੇ ਸਕਾਰਸ ਦੇ ਪੇਸ਼ੈਂਟ ਆਉਂਦੇ ਹਨ ਜਿਨ੍ਹਾਂ ਦੇ ਦਾੜ੍ਹੀ ਦੇ ਵਿੱਚ ਬਹੁਤ ਸਕਾਰਸ ਹੁੰਦੇ ਹਨ। ਉਹ ਸਕਾਰਸ ਦਾ ਅਸੀਂ ਹੇਅਰ ਟ੍ਰਾਂਸਪਲਾਂਟ ਰਾਹੀਂ, ਉਹਨਾਂ ਦਾੜ੍ਹੀ ਦੇ ਵਿੱਚ ਸਕਾਰ ਉਹ ਇਸ ਲਈ ਜ਼ਿਆਦਾ ਦਿਖ ਰਹੇ ਹੁੰਦੇ ਹਨ ਕਿਉਂਕਿ ਉਸ ਜਗ੍ਹਾ 'ਤੇ ਵਾਲ ਨਹੀਂ ਰਹਿੰਦਾ। ਥੋੜ੍ਹੇ ਜਿਹੇ 15-20 ਮਿੰਟ ਦੇ ਪ੍ਰੋਸੈਸ ਦੇ ਵਿੱਚ ਅੰਦਰ ਵਾਲ ਲਗਾ ਕੇ ਅਸੀਂ ਉਹ ਸਕਾਰਸ ਨੂੰ ਵਿਜੀਬਲੀ ਬਹੁਤ ਹੀ ਜ਼ਿਆਦਾ ਇੰਪਰੂਵ ਕਰ ਦਿੰਦੇ ਹਾਂ ਅਤੇ ਪੇਸ਼ੈਂਟ ਦੀ ਕੋਸਮੈਟਿਕ ਲੁੱਕਸ ਬਹੁਤ ਹੀ ਇੰਪਰੂਵ ਕਰ ਜਾਂਦੀਆਂ ਹਨ। ਇਸ ਤੋਂ ਇਲਾਵਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੈਨੂੰ ਦਿਖ ਰਿਹਾ ਹੈ, ਆਟੋਲੋਗਸ ਫੈਟ ਟ੍ਰਾਂਸਪਲਾਂਟ, ਮਤਲਬ ਤੁਹਾਡੀ ਹੀ ਪੱਟ ਦੇ ਵਿੱਚੋਂ ਜਾਂ ਪੇਟ ਦੇ ਵਿੱਚੋਂ ਫੈਟ ਲੈ ਕੇ ਤੁਹਾਡੇ ਫੇਸ 'ਤੇ ਪਾ ਕੇ ਏਜ ਨੂੰ ਘਟਾਉਣ ਦਾ ਸਾਧਨ ਬਹੁਤ ਵੱਧ ਰਿਹਾ ਹੈ ਅਤੇ ਪਾਪੂਲਰ ਹੋ ਰਿਹਾ ਹੈ। ਇਸ ਤੋਂ ਇਲਾਵਾ ਜੋ ਮੈਂ ਸਮਝਦਾ ਆਉਂਦੇ ਸਮੇਂ 'ਚ ਸਕਿੰਨ ਦੇ ਡਾਕਟਰਾਂ ਦੇ ਕਲੀਨਿਕ 'ਤੇ ਹੋਰ ਵਧੇਗਾ, ਉਹ ਹੋਏਗਾ ਓਬੈਸਟੀ ਨੂੰ ਘਟਾਉਣਾ। ਲੇਜ਼ਰ ਰਾਹੀਂ ਪੇਟ ਦੀ ਫੈਟ, ਥਾਈਜ਼ ਦੀ ਫੈਟ, ਬਾਹਾਂ ਦੀ ਫੈਟ ਨੂੰ ਘਟਾਉਣਾ ਅਤੇ ਸਕਿੰਨ ਨੂੰ ਟਾਈਟ ਕਰਨਾ। ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਸਾਡੇ ਸਕਿੰਨ ਕਲੀਨਿਕ 'ਤੇ ਅਤੇ ਆਮ ਸਕਿੰਨ ਕਲੀਨਿਕਸ 'ਤੇ ਸੈਕਸ਼ੂਅਲ ਪ੍ਰੋਬਲਮਸ ਦੇ ਟ੍ਰੀਟਮੈਂਟ ਵੀ ਹੁੰਦੇ ਹਨ। ਅਸੀਂ ਜਿਹੜੀ ਸੈਕਸ਼ੂਅਲ ਪ੍ਰੋਬਲਮ ਦੇ ਟ੍ਰੀਟਮੈਂਟ ਕਰਦੇ ਹਾਂ ਉਹ ਯੂਜਲੀ ਹੁੰਦੇ ਹਨ ਗੁਪਤ ਰੋਗ, ਜਿਹੜੇ ਕਿ ਸੈਕਸ ਰਾਹੀਂ ਹੁੰਦੇ ਹਨ, ਜਿਨ੍ਹਾਂ ਦੇ ਵਿੱਚ ਮਲਸਕਮ, ਗਨੋਰੀਆ, ਸਿਫਲਿਸ, ਹਰਪੀਸ, ਵੈਨੀਰਲ ਵਾਰਡਸ ਆਉਂਦੇ ਹਨ। ਇਹਨਾਂ ਦਾ ਟ੍ਰੀਟਮੈਂਟ ਮੈਂ ਦਰਸ਼ਕਾਂ ਨੂੰ ਕਹਿਣਾ ਚਾਹਾਂਗਾ ਬਹੁਤ ਹੀ ਆਸਾਨ ਹੈ ਅਤੇ ਬਹੁਤ ਹੀ ਚੰਗਾ ਹੈ। ਕਿਰਪਾ ਕਰਕੇ ਇੱਧਰੋਂ ਉੱਧਰੋਂ ਦੇਸੀ ਟੋਟਕਿਆਂ ਜਾਂ ਕੁਐਕਸ ਦੇ ਹੱਥੇ ਨਾ ਚੜੋ। ਸਾਡੇ ਕੋਲ ਬਹੁਤ ਪੇਸ਼ੈਂਟ ਆਉਂਦੇ ਹਨ 2-2, 4-4 ਸਾਲ ਕੁਐਕਸ ਦੇ ਕੋਲੋਂ ਘੁੰਮ ਕੇ। ਕਿਰਪਾ ਕਰਕੇ ਪ੍ਰਾਈਵੇਟ ਕਿਸੇ ਸਕਿੰਨ ਦੇ ਡਾਕਟਰ ਨੂੰ ਜਾਂ ਸਰਕਾਰੀ ਸਕਿੰਨ ਦੇ ਡਾਕਟਰ ਨੂੰ ਦਿਖਾ ਕੇ ਆਪਣਾ ਪ੍ਰੋਪਰ ਇਲਾਜ। ਮੈਂ ਸਮਝਦਾ ਹਾਂ ਸਾਡਾ ਅੱਜ ਦਾ ਪ੍ਰੋਗਰਾਮ ਸਾਡੇ ਦਰਸ਼ਕਾਂ ਦੇ ਲਈ ਸਕਿੰਨ ਦੇ ਕਲੀਨਿਕ 'ਚ ਕੀ ਹੁੰਦਾ ਹੈ ਜਾਂ ਹੋ ਸਕਦਾ ਹੈ ਲਈ ਬਹੁਤ ਇੰਪੋਰਟੈਂਟ ਹੈ ਅਤੇ ਉਹਨਾਂ ਨੂੰ ਚੰਗਾ ਲੱਗੇਗਾ ਅਤੇ ਉਹਨਾਂ ਲਈ ਜਾਣਕਾਰੀ ਕੰਮ ਆਏਗੀ। ਧੰਨਵਾਦ। स्किन से रिलेटेड कोई भी प्रॉब्लम हो, कोई भी जानकारी आपको हासिल करनी हो तो आप फोन कर सकते हैं डॉक्टर परमजीत सिंह वालिया को। उनके फोन नंबर टीवी स्क्रीन पर है।